ਤੇ ਹੁਣ ਖਬਰਾਂ ਵਿਸਥਾਰ ਨਾਲ। ਰੂਸ ਦੇ ਓਫਾ ਵਿੱਚ ਭਾਰਤ ਅਤੇ ਪਾਕਿਸਤਾਨ ਦੇ ਪ੍ਰਧਾਨ ਮੰਤਰੀਆਂ ਦੀ ਬੈਠਕ ਦੇ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇਸ ਸਾਲ 2016 ਵਿੱਚ ਪਾਕਿਸਤਾਨ ਵਿੱਚ ਹੋਣ ਵਾਲੇ ਸਾਰਕ ਸੰਮੇਲਨ ਵਿੱਚ ਸ਼ਾਮਿਲ ਹੋਣ ਲਈ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਦਾ ਨਿਯੋਤਾ ਕਬੂਲ ਕਰ ਲਿਆ। ਰੂਸ ਵਿੱਚ ਹੋਈ ਬੈਠਕ ਦੌਰਾਨ ਪ੍ਰਧਾਨ ਮੰਤਰੀ ਮੋਦੀ ਨੇ ਨਵਾਜ਼ ਸ਼ਰੀਫ ਦੇ ਸਾਹਮਣੇ ਅੱਤਵਾਦ ਦਾ ਮੁੱਦਾ ਵੀ ਚੁੱਕਿਆ ਤੇ ਪਾਕਿਸਤਾਨ ਨੂੰ ਅੱਤਵਾਦ ਤੇ ਲਗਾਮ ਲਗਾਉਣ ਦੀ ਵੀ ਗੱਲ ਕਹੀ ਤੇ ਨਾਲ ਹੀ ਪਾਕਿਸਤਾਨ ਤੋਂ 26/11 ਵਿੱਚ ਮੁੰਬਈ ਵਿੱਚ ਹੋਏ ਅੱਤਵਾਦੀ ਹਮਲੇ ਦੇ ਖਿਲਾਫ ਕਾਰਵਾਈ ਕਰਨ ਦੀ ਵੀ ਮੰਗ ਕੀਤੀ ਗਈ ਹੈ, ਜਿਸ ਤੇ ਨਵਾਜ਼ ਸ਼ਰੀਫ ਨੇ ਮੁੰਬਈ ਹਮਲੇ ਤੇ ਕਾਰਵਾਈ ਕਰਨ ਦਾ ਭਰੋਸਾ ਦਵਾਇਆ। ਉਨ੍ਹਾਂ ਕਿਹਾ ਕਿ ਇਸ ਵਿੱਚ ਪਾਕਿਸਤਾਨ ਆਰੋਪੀਆਂ ਦੇ ਵੌਇਸ ਸੈਂਪਲ ਦੇਣ ਤੇ ਵੀ ਰਾਜ਼ੀ ਹੋ ਗਿਆ। ਬਿਹਾਰ ਵਿਧਾਨ ਪਰਿਸ਼ਦ ਚੋਣਾਂ ਦੇ 24 ਚੋਂ 23 ਸੀਟਾਂ ਦੇ ਨਤੀਜੇ ਆ ਗਏ ਨੇ ਤੇ ਇਹਨਾਂ ਚੋਣਾਂ ਵਿੱਚ NDA ਨੇ 24 ਵਿੱਚੋਂ 12 ਸੀਟਾਂ ਤੇ ਕਬਜ਼ਾ ਕਰਕੇ ਬਾਜ਼ੀ ਮਾਰ ਲਈ ਹੈ। ਉਧਰ ਮੁੱਖ ਮੰਤਰੀ ਨਿਤੀਸ਼ ਕੁਮਾਰ ਦੀ ਪਾਰਟੀ ਦੇ ਖਾਤੇ ਵਿੱਚ 5 ਹੀ ਸੀਟਾਂ ਆਈਆਂ ਨੇ, ਜਦਕਿ ਲਾਲੂ ਪ੍ਰਸਾਦ ਯਾਦਵ ਦੀ ਰਾਸ਼ਟਰੀ ਜਨਤਾ ਦਲ ਪਾਰਟੀ ਨੂੰ 3 ਹੀ ਸੀਟਾਂ ਮਿਲੀਆਂ ਨੇ ਅਤੇ ਕਾਂਗਰਸ ਪਾਰਟੀ ਦੇ ਹਿੱਸੇ ਸਿਰਫ 1 ਹੀ ਸੀਟ ਆਈ ਹੈ। ਇਹ ਚੋਣਾਂ ਭਾਜਪਾ ਨੇ LGP ਅਤੇ RLSP ਦੇ ਨਾਲ ਅਤੇ ਕਾਂਗਰਸ ਨੇ JDU ਅਤੇ RJD ਦੇ ਨਾਲ ਮਿਲ ਕੇ ਲੜੀਆਂ ਸਨ। ਹੁਰੀਅਤ ਨੇਤਾਵਾਂ ਨੂੰ ਪੁਲਿਸ ਵੱਲੋਂ ਹਿਰਾਸਤ ਵਿੱਚ ਲੈਣ ਤੋਂ ਸ੍ਰੀਨਗਰ ਵਿੱਚ ਪੁਲਿਸ ਤੇ ਆਮ ਲੋਕਾਂ ਵਿੱਚ ਝੜਪ ਹੋ ਗਈ। ਰੋਸ ਵਿੱਚ ਆਏ ਲੋਕਾਂ ਨੇ ਪੁਲਿਸ ਤੇ ਪਥਰਾਅ ਵੀ ਕੀਤਾ। ਇਨ੍ਹਾਂ ਲੋਕਾਂ ਦੀ ਮੰਗ ਹੈ ਕਿ ਅਲਗਾਵਾਦੀ ਨੇਤਾਵਾਂ ਨੂੰ ਰਿਹਾਅ ਕੀਤਾ ਜਾਵੇ। ਬਠਿੰਡਾ ਦੇ ਸਿਵਲ ਹਸਪਤਾਲ ਦੇ ਡਾਕਟਰ ਵੱਲੋਂ ਮਰੀਜ਼ ਦੇ ਇਲਾਜ ਵਿੱਚ ਲਾਪਰਵਾਹੀ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਮਾਮਲਾ ਕੁਝ ਇਸ ਤਰ੍ਹਾਂ ਹੈ ਕਿ ਇੱਕ ਲੜਾਈ ਝਗੜੇ ਵਿੱਚ ਜ਼ਖਮੀ ਹੋਇਆ ਮਰੀਜ਼ ਹਸਪਤਾਲ ਵਿੱਚ ਇਲਾਜ ਕਰਾਉਣ ਲਈ ਆਇਆ ਸੀ, ਜਿਸ ਦੇ ਸਿਰ ਵਿੱਚ ਨੁਕੀਲੀ ਚੀਜ਼ ਲੱਗਣ ਨਾਲ ਖਾਸਾ ਖੂਨ ਨਿਕਲ ਰਿਹਾ ਸੀ, ਜਿਸ ਦਾ ਡਾਕਟਰ ਵੱਲੋਂ ਇਲਾਜ ਕੀਤਾ ਗਿਆ, ਪਰ ਫਿਰ ਵੀ ਮਰੀਜ਼ ਦੀ ਹਾਲਤ ਵਿੱਚ ਕੋਈ ਸੁਧਾਰ ਨਹੀਂ ਹੋਇਆ ਤੇ ਜਦੋਂ ਮਰੀਜ਼ ਵੱਲੋਂ ਸਿਰ ਦਾ CT ਸਕੈਨ ਕਰਵਾਇਆ ਗਿਆ ਤਾਂ ਉਸ ਦੇ ਸਿਰ ਵਿੱਚ ਲੋਹੇ ਦੀ ਨੁਕੀਲੀ ਚੀਜ਼ ਪਾਈ ਗਈ, ਜਿਸ ਤੋਂ ਬਾਅਦ ਹਸਪਤਾਲ ਵਿੱਚ ਇਸ ਤੇ ਵਾਲ ਮਚ ਗਿਆ। ਜ਼ਖਮੀ ਦੇ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਉਹ ਚਾਹੁੰਦੇ ਹਨ ਕਿ ਉਕਤ ਡਾਕਟਰ ਤੇ ਕਾਰਵਾਈ ਕੀਤੀ ਜਾਵੇ, ਜਦਕਿ ਉਧਰ ਸਿਵਲ ਸਰਜਨ ਨੇ ਦੱਸਿਆ ਕਿ ਉਹਨਾਂ ਨੇ ਮਰੀਜ਼ ਨੂੰ ਐਕਸਰੇ ਕਰਾਉਣ ਲਈ ਕਿਹਾ ਸੀ। ਉਹਨਾਂ ਨੇ ਉਹ ਜ਼ਖਮ ਦੇ ਵਿੱਚ ਹੀ ਹੈ, ਉਹ ਤੁਰ ਕੇ ਇੱਥੋਂ ਤੱਕ ਆ ਗਈ ਹੈ ਸਰ। ਮੁੰਡੇ ਦੇ ਦਰਦ ਹੋਈ ਜਾਂਦਾ, ਕੋਈ ਦਵਾਈ ਨਹੀਂ ਦੇ ਰਿਹਾ ਨਾ ਸਾਨੂੰ ਰੈਫਰ ਕਰ ਰਹੇ ਆ, ਤਾਂ ਫਿਰ ਸਕੈਨ ਕਰਾਈ ਜੀ, ਪੈਸੇ ਲਵਾਈ ਜਾਂਦੇ। ਐਕਸਰੇ ਕਰਨ ਤੋਂ ਪਤਾ ਲੱਗਾ ਹੈ ਕਿ ਜਿਹੜੀ ਚੀਜ਼ ਦੇ ਨਾਲ ਉਹਨੂੰ ਸੱਟ ਮਾਰੀ ਗਈ ਸੀ ਉਹਦਾ ਕੋਈ ਛੋਟਾ ਜਿਹਾ ਪੀਸ ਜਿਹੜਾ ਉਹ ਜ਼ਖਮ ਤੋਂ ਥੋੜ੍ਹਾ ਜਿਹਾ ਹਟਵਾਂ ਪਿਆ ਹੋਇਆ ਅਤੇ ਉਹ ਉਹਦਾ ਕੋਈ ਨੁਕਸਾਨ ਨਹੀਂ ਹੈ। ਮਰੀਜ਼ ਜਿਹੜਾ ਇਸ ਵੇਲੇ ਬਿਲਕੁਲ ਠੀਕ ਠਾਕ ਹੈ ਅਤੇ ਉਹਨੂੰ ਕਿਸੇ ਵੇਲੇ ਵੀ ਆਪਰੇਸ਼ਨ ਕਰਕੇ ਕੱਢਿਆ ਜਾ ਸਕਦਾ ਹੈ, ਉਹ ਅਸੀਂ ਉਹਦਾ ਕੱਢਦੇ ਹਾਂ। ਤਰਨ ਤਾਰਨ ਸ਼ਹਿਰ ਦੀ ਮੌਜੂਦਾ SDM ਅਨੁਪ੍ਰੀਤ ਕੌਰ ਨੇ ਆਪਣੇ ਪਤੀ ਬਚਿੱਤਰ ਸਿੰਘ ਵੱਲੋਂ ਕੀਤੀ ਜਾ ਰਹੀ ਘਰੇਲੂ ਹਿੰਸਾ ਦੀ ਸ਼ਿਕਾਇਤ ਪੁਲਿਸ ਕੋਲ ਦਰਜ ਕਰਾਈ ਹੈ। ਆਰੋਪੀ ਬਚਿੱਤਰ ਸਿੰਘ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਹੈ। ਪੀੜਿਤ SDM ਨੇ ਦੱਸਿਆ ਕਿ ਵਿਆਹ ਤੋਂ ਬਾਅਦ ਉਹਨਾਂ ਤੋਂ ਦਾਜ ਦੀ ਮੰਗ ਕਰਦਾ ਸੀ ਅਤੇ ਨਸ਼ੇ ਦੀ ਹਾਲਤ ਵਿੱਚ ਅਕਸਰ ਉਸ ਨਾਲ ਕੁੱਟਮਾਰ ਕਰਦਾ ਸੀ। ਉਧਰ ਪੁਲਿਸ ਨੂੰ ਸ਼ਿਕਾਇਤ ਕਰਨ ਤੇ ਪੁਲਿਸ ਨੇ ਨਾਕਾਬੰਦੀ ਕਰਕੇ ਆਰੋਪੀ ਬਚਿੱਤਰ ਸਿੰਘ ਨੂੰ ਗੱਡੀ ਸਮੇਤ ਕਾਬੂ ਕਰ ਲਿਆ। ਇਸ ਮੌਕੇ ਆਰੋਪੀ ਪਾਸੋਂ 260 ਗ੍ਰਾਮ ਹੈਰੋਇਨ ਵੀ ਬਰਾਮਦ ਹੋਈ ਹੈ। ਇਹ ਬਚਿੱਤਰ ਸਿੰਘ ਉਹਨਾਂ ਦੇ ਹਸਬੈਂਡ ਲੱਗਦੇ ਆ, ਜਿਹੜਾ ਉਹਨਾਂ ਦੇ ਬਿਆਨਾਂ ਦੇ ਆਧਾਰ 'ਤੇ ਜਿਹੜਾ 498-307 ਦਾ ਜਿਹੜਾ ਪਰਚਾ ਦਰਜ ਕੀਤਾ ਗਿਆ ਹੈਗਾ, ਅਸੀਂ ਉਹਨਾਂ ਨੂੰ ਅਰੈਸਟ ਕਰ ਲਿਆ ਕਿਉਂਕਿ ਜਿਹੜੀ ਫਰਦਰ ਇਨਵੈਸਟੀਗੇਸ਼ਨ ਹੈ ਉਹ ਚੱਲ ਰਹੀ ਹੈ। 260 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ, ਉਹਦਾ ਅਸੀਂ ਜਿਹੜਾ ਅਲੱਗ ਪਰਚਾ ਦਰਜ ਕੀਤਾ ਉਹਨਾਂ ਕੋਲ ਬਰਾਮਦ ਹੋਈ ਹੈ ਤਾਂ ਨੈਚੁਰਲੀ ਹੈ। ਮੈਸੇਜ ਅਤੇ ਇੰਟਰਨੈਟ ਦੇ ਰਾਹੀਂ ਲੋਕਾਂ ਨੂੰ ਲਾਟਰੀ ਸਿਸਟਮ ਨਾਲ ਠੱਗੀ ਕਰਨ ਦੇ ਮਾਮਲੇ ਵਿੱਚ ਪੁਲਿਸ ਨੇ ਹਰਿਆਣਾ ਦੇ 2 ਪੜ੍ਹੇ ਲਿਖੇ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ। ਇਨ੍ਹਾਂ ਆਰੋਪੀਆਂ ਪਾਸੋਂ ਪੁਲਿਸ ਨੇ ਜਾਅਲੀ ਦਸਤਾਵੇਜ਼ ਅਤੇ ਇੱਕ ਗੱਡੀ ਵੀ ਬਰਾਮਦ ਕੀਤੀ ਹੈ। ਇਨ੍ਹਾਂ ਆਰੋਪੀਆਂ ਨੂੰ ਪੁਲਿਸ ਨੇ ਉਦੋਂ ਗ੍ਰਿਫਤਾਰ ਕੀਤਾ ਜਦੋਂ ਇਹ ਅੰਮ੍ਰਿਤਸਰ ਦੇ ਇੱਕ ਬੈਂਕ ਵਿੱਚ ਫਰਜ਼ੀ ਪਤੇ ਤੇ ਖਾਤਾ ਖੁਲਾਉਣ ਲਈ ਆਏ ਸਨ। ਪੁਲਿਸ ਮੁਤਾਬਿਕ ਇਹ ਲੋਕ ਪੂਰੇ ਉੱਤਰ ਭਾਰਤ ਵਿੱਚ ਲੋਕਾਂ ਨੂੰ ਮੋਬਾਈਲ ਫੋਨ ਅਤੇ ਈਮੇਲ ਰਾਹੀਂ ਠੱਗਦੇ ਸਨ। ਪੁਲਿਸ ਵੱਲੋਂ ਇਨ੍ਹਾਂ ਆਰੋਪੀਆਂ ਨੂੰ ਹਿਰਾਸਤ ਵਿੱਚ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਇਸ ਮਾਮਲੇ ਤੋਂ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ। ਪੰਜਾਬ ਵਿੱਚ ਮੌਨਸੂਨ ਨੇ ਆਪਣੀ ਦਸਤਕ ਦੇ ਦਿੱਤੀ ਹੈ ਤੇ ਪੰਜਾਬ ਭਰ ਵਿੱਚ ਬਾਰਿਸ਼ ਦਾ ਸਿਲਸਿਲਾ ਜਾਰੀ ਹੈ ਤੇ ਪਟਿਆਲਾ ਵਿੱਚ ਵੀ ਅਗਲੇ 2 ਦਿਨ ਬਾਰਿਸ਼ ਪੈਣ ਦੇ ਆਸਾਰ ਰਹਿਣਗੇ।
ਪਟਿਆਲਾ ਵਿੱਚ ਜੂਨ ਦੇ ਮਹੀਨੇ ਹੁਣ ਤੱਕ 101.1 ਮਿਲੀਮੀਟਰ ਬਾਰਿਸ਼ ਹੋ ਚੁੱਕੀ ਹੈ ਤੇ ਪਟਿਆਲਾ ਵਿੱਚ ਜੁਲਾਈ ਦੇ ਮਹੀਨੇ ਹੁਣ ਤੱਕ 45.2 ਮਿਲੀਮੀਟਰ ਬਾਰਿਸ਼ ਹੋ ਚੁੱਕੀ ਹੈ। ਜੂਨ ਤੋਂ 30 ਸਤੰਬਰ ਤੱਕ ਹੁੰਦਾ ਹੈ, ਠੀਕ ਹੈ ਜੀ। ਜੂਨ ਦੇ ਮਹੀਨੇ ਤੱਕ ਜਿਹੜੀ ਪਟਿਆਲੇ 'ਚ ਹੁਣ ਤੱਕ ਬਾਰਿਸ਼ ਹੋ ਚੁੱਕੀ ਆ ਉਹ 101.1 ਮਿਲੀਮੀਟਰ ਹੋ ਚੁੱਕੀ ਹੈ ਅਤੇ ਜੁਲਾਈ ਵਿੱਚ ਹੁਣ ਤੱਕ 45.2 ਮਿਲੀਮੀਟਰ ਹੋ ਚੁੱਕੀ ਹੈ। ਆਉਣ ਵਾਲੇ 9 ਤਰੀਕ, 10 ਤਰੀਕ, 11 ਤਰੀਕ, 12 ਤਰੀਕ, 13 ਤਰੀਕ ਤੱਕ ਜਿਹੜਾ ਆਪਣਾ ਸਕਾਈ ਆ ਉਹ ਕਲੋਡੀ ਰਹੂਗਾ ਵਿਦ ਥੰਡਰਸਟੋਰਮ। ਤੇ ਉੱਧਰ ਮੋਹਾਲੀ ਵਿੱਚ ਵੀ ਤੇਜ਼ ਗਰਮੀ ਤੋਂ ਬਾਅਦ ਤੇਜ਼ ਬਾਰਿਸ਼ ਨੇ ਲੋਕਾਂ ਨੂੰ ਤਪਦੀ ਗਰਮੀ ਤੋਂ ਰਾਹਤ ਦਿੱਤੀ, ਪਰ ਇਸ ਦੇ ਨਾਲ ਹੀ ਜਗ੍ਹਾ ਜਗ੍ਹਾ ਪਾਣੀ ਇਕੱਠਾ ਹੋਣ ਕਰਕੇ ਕਈ ਲੋਕਾਂ ਨੂੰ ਖਾਸੀ ਪਰੇਸ਼ਾਨੀ ਦਾ ਸਾਹਮਣਾ ਵੀ ਕਰਨਾ ਪਿਆ। ਪਾਣੀ ਦੇ ਨਿਕਾਸ ਦਾ ਪੁਖਤਾ ਪ੍ਰਬੰਧ ਨਾ ਹੋਣ ਕਰਕੇ ਮੋਹਾਲੀ ਦੀਆਂ ਸੜਕਾਂ ਤੇ ਪਾਣੀ ਜਮ੍ਹਾਂ ਹੋ ਗਿਆ। ਖਰੜ ਵਿਖੇ ਟ੍ਰੈਫਿਕ ਸਬੰਧੀ ਅਧਿਕਾਰੀਆਂ ਨੂੰ ਸੁਚੇਤ ਕਰਨ ਲਈ ਸਬ ਡਿਵੀਜ਼ਨ ਖਰੜ ਦੇ ਮੁੱਖ ਅਫਸਰ ਵੱਲੋਂ ਟ੍ਰੈਫਿਕ ਇੰਚਾਰਜ ਤੇ ਟ੍ਰੈਫਿਕ ਮਾਸ਼ਾ ਨਾਲ ਮੀਟਿੰਗ ਕੀਤੀ ਗਈ, ਜਿਸ ਵਿੱਚ ਸਾਰਿਆਂ ਨੂੰ ਟ੍ਰੈਫਿਕ ਦੇ ਨਿਯਮਾਂ ਦੀ ਸਖ਼ਤੀ ਨਾਲ ਪਾਲਣਾ ਕਰਨ ਬਾਰੇ SP ਟ੍ਰੈਫਿਕ ਵੱਲੋਂ ਹੁਕਮ ਜਾਰੀ ਕੀਤੇ ਗਏ। ਉਨ੍ਹਾਂ ਸਾਰਿਆਂ ਨੂੰ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨ ਲਈ ਕਿਹਾ ਗਿਆ। ਉਨ੍ਹਾਂ ਕਿਹਾ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਨਾਲ ਅਸੀਂ ਸੜਕ ਹਾਦਸਿਆਂ ਤੋਂ ਬਚ ਸਕਦੇ ਹਾਂ। ਉਨ੍ਹਾਂ ਵੱਲੋਂ ਸਾਰੇ ਅਧਿਕਾਰੀਆਂ ਨੂੰ ਇਨ੍ਹਾਂ ਸਾਰੇ ਨਿਯਮਾਂ ਨੂੰ ਮੰਨਣ ਅਤੇ ਲੋਕਾਂ ਨੂੰ ਇਨ੍ਹਾਂ ਪ੍ਰਤੀ ਜਾਗਰੂਕ ਕਰਨ ਦੀ ਵੀ ਗੱਲ ਆਖੀ ਗਈ। ਕੋਲੰਬੀਆ ਏਸ਼ੀਆ ਹਸਪਤਾਲ ਨੇ ਓਪਨ ਹਾਰਟ ਸਰਜਰੀ ਕਰਕੇ ਇੱਕ 55 ਸਾਲਾ ਔਰਤ ਨੂੰ ਨਵਾਂ ਜੀਵਨ ਦਾਨ ਦਿੱਤਾ ਹੈ। ਪੀੜਤ ਔਰਤ ਦਿਲ ਦਾ ਦੌਰਾ ਪੈਣ ਦੇ ਬਾਅਦ ਇੱਕ ਖਤਰਨਾਕ ਹਾਲਤ ਵਿੱਚ ਸੀ। ਉੱਚ ਜੋਖਿਮ ਦੇ ਮਰੀਜ਼ ਨੂੰ ਕਾਰਡੀਅਕ ਸਰਜਨ ਨੇ ਇੱਕ ਹਰਾ ਦਿਲ ਦੀ ਸਰਜਰੀ ਤੇ ਕੋਰਨਰੀ ਆਰਟਰੀ ਬਾਈਪਾਸ ਕਰਕੇ ਉਸਨੂੰ ਖਤਰੇ ਨੂੰ ਘਟਾਉਣ ਲਈ ਬਾਹਰ ਦਾ ਤਰੀਕਾ ਲੱਭਿਆ, ਜਿੱਥੇ ਕਿ ਪਟਿਆਲਾ ਕੋਲੰਬੀਆ ਏਸ਼ੀਆ ਹਸਪਤਾਲ ਤੇ ਸਫਲਤਾ ਨਾਲ ਇਲਾਜ ਕੀਤਾ ਗਿਆ ਸੀ। ਪ੍ਰੈਸ ਕਾਨਫਰੰਸ ਦੌਰਾਨ ਡਾਕਟਰ ਮਨੀਸ਼ ਗੋਇਲ, ਕਾਰਡੀਅਕ ਸਰਜਨ ਕੋਲੰਬੀਆ ਏਸ਼ੀਆ ਹਸਪਤਾਲ, ਨੇ ਕਿਹਾ ਕਿ ਓਪਨ ਸਰਜਰੀ ਕੀਤੀ ਗਈ ਹੈ ਜੋ ਕਿ ਇੱਕ ਨਵੇਂ ਤਰੀਕੇ ਨਾਲ ਕੀਤੀ ਗਈ ਹੈ ਤੇ ਇਸ ਦੌਰਾਨ ਮਰੀਜ਼ ਰੋਗ ਦੇ ਤਕਨੀਕੀ ਪੜਾਅ ਤੱਕ ਅਤੇ ਸ਼ੂਗਰ ਬਿਮਾਰੀ ਨਾਲ ਵੀ ਪ੍ਰਭਾਵਿਤ ਹੈ। इसके सिम्टम्स होते हैं सडन डेथ से लेकर छाती में दर्द होना, सांस फूल जाना जैसे, तो इनको डायबिटीज़ और ब्लड प्रेशर की वजह से बहुत कॉम्प्लिकेशंस थी और बहुत दिक्कत थी इनकी लाइफ में। ये बहुत इंटरफेयर करता था, मतलब यहाँ से माकर जा पाना या ऊपर जा पाना इम्पॉसिबल था, दो चार मिनट चलने पर भी सांस चढ़ जाता था। तो इसके लिए दवाइयों की मैक्सिमम देने के बावजूद सर्जरी की ज़रूरत आनी पड़ी और एंजियोग्राफी देखने पर स्टेंटिंग पॉसिबल नहीं थी तो बाईपास सर्जरी की गई। ਓਰੇਨ ਬਿਊਟੀ ਕੰਪਨੀ ਵੱਲੋਂ ਐਡਵਾਂਸ ਡਿਪਲੋਮਾ ਇਨ ਪ੍ਰੋ ਮੇਕਅਪ ਆਰਟਿਸਟਰੀ ਕੋਰਸ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਸਬੰਧੀ ਜਾਣਕਾਰੀ ਦਿੰਦਿਆਂ ਡਾਇਰੈਕਟਰ ਮੋਨਿਕਾ ਸੂਰ ਨੇ ਦੱਸਿਆ ਕਿ ਦੇਸ਼ਾਂ ਵਿਦੇਸ਼ਾਂ ਵਿੱਚ ਬਿਊਟੀਸ਼ੀਅਨ ਦੀ ਵੱਧਦੀ ਮੰਗ ਨੂੰ ਵੇਖਦਿਆਂ ਓਰੇਨ ਕੰਪਨੀ ਵੱਲੋਂ ਇਸ ਕੋਰਸ ਦੀ ਸ਼ੁਰੂਆਤ ਕੀਤੀ ਗਈ ਹੈ। ਉਨ੍ਹਾਂ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਕਈ ਸੈਮੀਨਾਰ ਆਯੋਜਿਤ ਕੀਤੇ ਜਾ ਚੁੱਕੇ ਨੇ। ਸੈਮੀਨਾਰ ਦੌਰਾਨ ਮੇਕਅਪ, ਏਅਰਬ੍ਰਸ਼ ਮੇਕਅਪ, ਮਿਨਰਲ ਮੇਕਅਪ ਅਤੇ ਸਿਲੀਕੋਨ ਮੇਕਅਪ ਬਾਰੇ ਜਾਣਕਾਰੀ ਦਿੱਤੀ ਗਈ। ਟਾਈਮ ਟੂ ਟਾਈਮ ਬਹੁਤ ਸਾਰੇ ਸੈਮੀਨਾਰਸ ਔਰਗਨਾਈਜ਼ ਕਰਦੇ ਹਾਂ, ਕੁਛ ਫਰੀ ਆਫ ਕੋਸਟ ਹੁੰਦੇ ਨੇ, ਕੁਛ ਕੋਸਟ ਦੇ ਨਾਲ ਹੁੰਦੇ ਨੇ। ਲਾਈਕ ਤੁਹਾਨੂੰ ਬੜਾ ਮਿਨੀਮਮ ਜੈਨੂਨ ਜਿਹਾ ਅਮਾਊਂਟ ਪੇ ਕਰਨਾ ਹੁੰਦਾ ਹੈ, ਲਾਈਕ ਵੀ ਕੈਨ ਡੂ ਇਟ ਫੋਰ 500 ਔਰ ਰੁਪੀਜ਼ 1000। ਲਾਸਟ ਟਾਈਮ ਅਸੀਂ ਜਿਹੜਾ ਸੈਮੀਨਾਰ ਕੀਤਾ ਸੀਗਾ ਉਹ ਅਸੀਂ ਫਰੀ ਆਫ ਕੋਸਟ ਟੋਟਲੀ ਕੀਤਾ ਸੀ ਟੂ ਅਪਗ੍ਰੇਡ ਕਿ ਇੰਡਸਟਰੀ ਵਿੱਚ ਨਵਾਂ ਟ੍ਰੈਂਡ ਕੀ ਆ ਗਿਆ ਹੈ ਬੱਚਿਆਂ ਨੂੰ ਉਹਦੇ ਲਈ ਅਪਗ੍ਰੇਡ ਕਰਨ ਲਈ। ਇਹਦੇ ਵਿੱਚ ਜਿੰਨੇ ਵੀ ਬੱਚੇ ਪਾਰਟੀਸੀਪੈਂਟਸ ਹੁੰਦੇ ਨੇ ਅਸੀਂ ਉਹਨਾਂ ਨੂੰ ਇੱਕ ਸਰਟੀਫਿਕੇਟ ਦਿੰਦੇ ਹਾਂ, ਵਰਕਸ਼ਾਪ ਸਰਟੀਫਿਕੇਟ, ਸਰਟੀਫਿਕੇਟ ਆਫ ਪਾਰਟੀਸੀਪੇਸ਼ਨ। ਜਿੰਨੇ ਵੀ ਸਰਟੀਫਿਕੇਟ ਬੱਚੇ ਗੈਦਰ ਕਰਦੇ ਨੇ ਉਹ ਬਹੁਤ ਇੰਪੋਰਟੈਂਟ ਨੇ ਉਹਨੇ ਕਰੀਅਰ ਲਈ, ਬਿਕੋਜ਼ ਜਿੰਨੇ ਸਰਟੀਫਿਕੇਟ ਤੁਸੀਂ ਲਓਗੇ ਸੈਮੀਨਾਰ ਅਲੱਗ ਅਲੱਗ ਜਗ੍ਹਾ ਤੋਂ ਗੈਦਰ ਕਰੋਗੇ ਉਨਾ ਹੀ ਤੁਹਾਡਾ ਪੋਰਟਫੋਲੀਓ ਸਟਰੋਂਗ ਬਣ। ਤੇ ਬੁਲਟਨ ਅਖੀਰ ਵਿੱਚ ਇੱਕ ਵਾਰ ਫਿਰ ਤੋਂ ਨਜ਼ਰ ਹੁਣ ਤੱਕ ਦੀਆਂ ਖਾਸ ਖਬਰਾਂ ਤੇ। ਰੂਸ ਦੇ ਓਫਾ ਵਿੱਚ ਮੋਦੀ ਨੇ ਨਵਾਜ਼ ਸ਼ਰੀਫ ਸਾਹਮਣੇ ਚੁੱਕਿਆ ਅੱਤਵਾਦ ਦਾ ਮੁੱਦਾ। ਮੁੰਬਈ ਤੇ ਹੋਏ ਅੱਤਵਾਦੀ ਹਮਲੇ ਤੇ ਕਾਰਵਾਈ ਕਰਨ ਦੀ ਕੀਤੀ ਮੰਗ, ਨਵਾਜ਼ ਸ਼ਰੀਫ ਨੇ ਕਾਰਵਾਈ ਕਰਨ ਦਾ ਦਵਾਇਆ ਭਰੋਸਾ। ਬਿਹਾਰ ਦੀਆਂ ਵਿਧਾਨ ਪਰਿਸ਼ਦ ਚੋਣਾਂ ਵਿੱਚ ਭਾਜਪਾ ਨੇ ਮਾਰੀ ਬਾਜ਼ੀ, 24 ਵਿੱਚੋਂ 12 ਸੀਟਾਂ ਤੇ ਕੀਤਾ ਕਬਜ਼ਾ, ਭਾਜਪਾ ਵਿੱਚ ਜਸ਼ਨ ਦਾ ਮਾਹੌਲ। ਬਠਿੰਡਾ ਵਿੱਚ ਡਾਕਟਰ ਨੇ ਮਰੀਜ਼ ਦੇ ਸਿਰ ਚੋਂ ਨੁਕੀਲੀ ਚੀਜ਼ ਕੱਢੇ ਬਗੈਰ ਲਗਾਏ ਟਾਂਕੇ, ਐਕਸਰੇ ਮਸ਼ੀਨ ਵਿੱਚ ਮਰੀਜ਼ ਦੇ ਸਿਰ ਵਿੱਚ ਪਾਈ ਗਈ ਨੁਕੀਲੀ ਚੀਜ਼, ਡਾਕਟਰ ਤੇ ਲਾਪਰਵਾਹੀ ਦਾ ਲੱਗਾ ਇਲਜ਼ਾਮ। ਤਰਨ ਤਾਰਨ ਵਿਖੇ ਤੈਨਾਤ SDM ਨੇ ਆਪਣੇ ਪਤੀ ਤੇ ਘਰੇਲੂ ਹਿੰਸਾ ਕੀਤੇ ਜਾਣ ਦੇ ਲਗਾਏ ਆਰੋਪ, ਪੁਲਿਸ ਨੇ ਕੀਤਾ ਮਾਮਲਾ ਦਰਜ, ਕਾਰਵਾਈ ਸ਼ੁਰੂ।
फिलहाल इस बुलेटिन इन्ना ही। देश दुनिया की बाकी खबरों की जानकारी लिए बने रहो चढ़दी कला टाइम टीवी न्यूज़ के साथ। धन्यवाद।